from celebration. ਅਸੀਂ ਜੋ ਸਾਡੇ ਨਾਲ ਧੱਕੇ ਹੋਏ ਉਸ ਨੂੰ ਅਸੀਂ ਡਿਸਕਸ ਕਰਨਾ ਆ ਐਟ ਦ ਸੇਮ ਟਾਈਮ ਜੋ ਸਾਡਾ ਆਪ ਦਾ ਫਰਜ਼ ਆ ਦੂਸਰਿਆਂ ਨੂੰ ਕਿੱਦਾਂ ਦੱਸਣਾ। ਜਿੱਦਾਂ ਵੀਰ ਜਸਵੀਰ ਸਿੰਘ ਨੇ ਦੱਸਿਆ ਕਿ ਮੀਡੀਆ ਜਿਹੜਾ ਆ ਉਹ ਕਿਸ ਤਰ੍ਹਾਂ ਤੁਹਾਡੀ ਆਵਾਜ਼ ਸੁਪਰੈਸ ਕਰਦਾ ਹੈ ਬਿਕਾਜ਼ ਦੇ ਹੈਵ ਦਾ ਸੋਰਸਿਸ, ਉਹਨਾਂ ਕੋਲ ਸੈਲਸ ਨੇ। ਪਰ ਐਟ ਦ ਸੇਮ ਟਾਈਮ ਤੁਹਾਡਾ ਕੀ ਰੋਲ ਆ as an individual? So I call it shared leadership, multiply factor. ਹੁਣ ਤੁਹਾਨੂੰ ਉਦਾਹਰਨ ਦੇਣਾ। As a Human Rights Council from the World Sikh Parliament, we found out something ਜਿਹੜਾ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਆ। So we were Googling about ਗਿਆਨੀ ਜਰਨੈਲ ਸਿੰਘ ਖਾਲਸਾ ਪਿੰਡੋਂ ਵਾਲੇ। ਇੱਕ ਸਟੇਟਮੈਂਟ ਆਉਂਦੀ ਆ ਵਿਕੀਪੀਡੀਆ ਦੇ। ਖਾਲਸਾ ਜੀ ਸਟੇਟਮੈਂਟ ਕੀ ਆਉਂਦੀ ਆ ਕਿ ਗਿਆਨੀ ਜਰਨੈਲ ਸਿੰਘ was a militant। ਉਹ ਸਟੇਟਮੈਂਟ ਅਜੇ ਵੀ ਗੂਗਲ ਤੇ ਆ, ਤੁਸੀਂ ਤੁਹਾਡੇ ਕੋਲ ਸਮਾਰਟਫੋਨ ਨੇ, if you look it up on Wikipedia, ਗਿਆਨੀ ਜਰਨੈਲ ਸਿੰਘ ਖਾਲਸਾ was a militant। ਉਹ ਸਟੇਟਮੈਂਟ ਗੂਗਲ ਤੇ ਆ। So as an individual, what do? You scroll down, put your phone down and just walk away? What is your role? So what we did as an organization, as an individual, we drafted a letter. And we will be sending that letter out to the Wikipedia, contradicting their policies because that's defamation of a community. That's a legal suit. Gyani Jarnail Singh Pindrale was an advocate, a matter of fact, human rights advocate. A revival of media and PD. ਸਾਨੂੰ ਸਾਡੇ ਸ਼ਹੀਦਾਂ ਵਿੱਚ ਆਪ ਜਿਹੜਾ ਆ ਨਾ ਸਾਨੂੰ ਮਾਣ ਪੇਸ਼ ਕਰਨਾ ਪੈਣਾ। We have to invest our honor into our shaheeds. If we don't do that, no one will. This is our individual responsibility. So do not rely upon organizations or other members of the community. This is your responsibility as an individual. Khalsa ji, because you are the part of the leadership. You are the one who carrying that legacy forward. And reflection, not only within the community, ਆਪਣੇ ਪਰਿਵਾਰਾਂ ਵਿੱਚ ਵੀ ਆਪਾਂ ਡਿਸਕਸ ਕਰਨਾ ਆ ਕਿ ਅੱਜ ਹਿਊਮਨ ਰਾਈਟਸ ਡੇ ਆ, ਸਾਡੇ ਸਕੂਲਾਂ ਦੇ ਵਿੱਚ ਸਾਡੇ ਬੱਚੇ ਜਾਂਦੇ ਆ ਕਿ ਅਸੀਂ ਉਹਨਾਂ ਨੂੰ ਕੋਈ ਚਿੱਠੀ ਪਾਈ ਇਸ ਚੀਜ਼ ਦੀ ਕਿ ਅੱਜ ਇੰਟਰਨੈਸ਼ਨਲ ਹਿਊਮਨ ਰਾਈਟਸ ਡੇ ਆ। ਇਹ ਦਿਨ ਹਰ ਇੱਕ ਕਮਿਊਨਿਟੀ ਵਾਸਤੇ, ਇਕੱਲਾ ਸਿੱਖਾਂ ਵਾਸਤੇ ਨਹੀਂ ਆ, ਪਰ ਇਸ ਦਿਨ ਦਾ ਨਾ ਡੂੰਘਾ ਰਿਸ਼ਤਾ ਸਿੱਖਾਂ ਦੇ ਨਾਲ ਆ। ਉਹ ਗਾਂ ਜਾ ਕੇ ਤੁਹਾਨੂੰ ਪਤਾ ਲੱਗੂਗਾ ਕਿ and you will be very proud to hear that. Absolutely proud and honored that ਜਿਹੜਾ ਅੱਜ ਦਾ ਜਿਹੜਾ 1945 ਵਿੱਚ ਯੂਨਾਈਟਿਡ ਨੇਸ਼ਨਸ ਨੇ ਜਿਹੜਾ ਚਾਰਟਰ ਤਿਆਰ ਕੀਤਾ ਸੀਗਾ ਉਹ 15ਵੀਂ ਸ਼ਤਾਬਦੀ 'ਚ ਧੰਨ ਗੁਰੂ ਨਾਨਕ ਸਾਹਿਬ ਉੱਤੇ ਮੋਹਰ ਲਾ ਗਏ ਸੀਗੇ। Well, you see in a little bit. And this date is called to action. ਅੱਜ ਦਾ ਇੱਕ ਉਹ ਦਿਨ ਆ ਜਿਹਨੂੰ ਤੁਸੀਂ ਆਧਾਰ ਬਣਾ ਕੇ ਬੇਬਾਕੀ ਦੇ ਨਾਲ ਕਿਤੇ ਵੀ ਗੱਲ ਕਰ ਸਕਦੇ ਹੋ। ਮੋਰ ਸਰਪ੍ਰਾਈਜ਼ਿੰਗਲੀ ਤੁਹਾਡੀ ਇਹ ਗੱਲ ਮੀਡੀਆ ਵੀ ਦਬਾ ਨਹੀਂ ਸਕਦਾ ਬਿਕਾਜ਼ this is not only proclaimed, acknowledged internationally. ਅੱਜ ਦੇ ਦਿਨ ਜਿਹੜੀ ਤੁਸੀਂ ਗੱਲ ਕਰੋਗੇ ਉਹ ਹਰ ਕਮਿਊਨਿਟੀ ਦੇ ਕੰਨ 'ਚ ਜਾਊਗੀ। ਤੁਹਾਨੂੰ ਕੀ ਲੱਗਦਾ ਜਿਹੜੀ ਆਪਾਂ ਕੰਗਰੇਸ਼ਨ ਕਰ ਰਹੇ ਹਾਂ, ਕਨਵੈਨਸ਼ਨ ਕਰ ਰਹੇ ਹਾਂ, ਜਿੰਨਾ ਕਮਿਊਨਿਟੀ ਨਾਲ ਧੱਕਾ ਹੋਇਆ ਹੋਊਗਾ ਉਹ ਨਹੀਂ ਕਰਦੇ ਹੋਣਗੇ? You need to think outside the box. Have an allies. ਜਿੱਦਾਂ ਫੋਰ ਐਗਜ਼ਾਮਪਲ ਅਬਰੀਜਨਲ ਕਮਿਊਨਿਟੀਜ਼ ਨੇ ਆਪਣੀਆਂ, ਉਹਨਾਂ ਨਾਲ ਧੱਕਾ ਹੋਇਆ, ਉਹਨਾਂ ਦੇ ਕਿੱਦਾਂ ਪਾਣੀ ਖੋਏ ਗਏ, ਉਹਨਾਂ ਦੀ ਬੋਲੀ ਖੋਈ ਗਈ, ਉਹਨਾਂ ਨਾਲ ਫਿਜ਼ੀਕਲ, ਕਲਚਰਲ, ਲਿੰਗੁਇਸਟਿਕ ਜੈਨੋਸਾਈਡ ਕੀਤੀ ਗਈ। Likewise, same thing happened to us in Punjab. So all like-minded એનર્ਜੀ ਨੂੰ allies ਬਣਾਓ ਅੱਜ ਦੇ ਦਿਨ। This is your individual responsibility. ਤੁਹਾਡੇ ਬੱਚੇ ਨੇ, ਤੁਸੀਂ ਹੋ, ਤੁਹਾਡੇ colleagues ਨੇ, speak to them and present call to action. ਕੱਲਾ ਆਪਾਂ ਗੱਲ ਨਹੀਂ ਕਰਨੀ, how are we going to take a step forward to a resolution? Let's understand UN Charter. So international organization established in 1945. ਜਿਹੜਾ ਦੂਸਰਾ ਵਿਸ਼ਵ ਯੁੱਧ ਹੋਇਆ ਉਸ ਤੋਂ ਬਾਅਦ what was the need for that?
ਤੇ ਤੁਹਾਨੂੰ ਪਹਿਲਾਂ ਮੈਂ ਰੋਸ਼ਨੀ ਪਾਈ ਇਸ ਤੇ ਕਿ atrocities, vulnerabilities, ਤੇ ਜਿਹੜੇ ਲੋਕ ਜਾਂ ਬਸ਼ਿੰਦੇ ਸੀਗੇ ਉਹਨਾਂ ਮੁਲਕਾਂ ਦੇ, they sought a need for this policy, and countries came together. And ਜਿਹੜੀ ਆ ਜਨੀਵਾ ਕਨਵੈਨਸ਼ਨ ਹੈ ਨਾ, I want each and every one of you understand this deeply. ਜੇ ਤੁਸੀਂ ਸੰਘਰਸ਼ ਨੂੰ ਸਮਝਣਾ ਨਾ ਵੀ ਤੁਹਾਡੇ ਨਾਲ ਧੱਕਾ ਕਿਸ ਤਰ੍ਹਾਂ ਕੀਤਾ ਜਾ ਰਿਹਾ ਆ, ਤੇ ਤੁਸੀਂ ਉਸ ਜ਼ਾਲਮਾਨਾ ਸਰਕਾਰ ਨੂੰ ਉਹਨਾਂ ਦੇ ਧੱਕੇ ਉੱਤੇ ਜਵਾਬ ਕਿਹਦਾ ਦੇਣਾ ਆ, and that's what it is. ਜੋ ਹੁਣ ਤੱਕ ਇੰਟਰਨੈਸ਼ਨਲ ਇੰਟਰਫੇਰੈਂਸ ਵੀ ਹੋਈਆਂ ਆ, ਸਾਡੇ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਨਹੀਂ ਛੱਡਿਆ ਜਾ ਰਿਹਾ, ਆਪਣਾ ਜਿਹੜਾ ਨੀਲਾ ਤਾਰਾ ਆਪਰੇਸ਼ਨ ਕੀਤਾ ਗਿਆ, ਸਿੱਖ ਜਨੋਸਾਈਡ ਹੋਈ, ਈਵਨ ਪੋਸਟ ਪਾਰਟੀਸ਼ਨ 1947 ਦੀ, ਉਹ ਸਾਰੀ ਜਿਹੜੀ ਅਟਰੋਸਿਟੀ ਵਾਲਨਰੇਬਿਲਿਟੀਜ਼ ਉਹ ਜਨੀਵਾ ਕਨਵੈਨਸ਼ਨ ਤੇ ਢੁਕਦੀ ਆ। So these are the 4 Geneva Conventions. I want you to understand each and every one of these conventions. So ਪਹਿਲੀ ਜਿਹੜੀ convention ਆ, what is it? It's a treatment of the wounded and sick armed forces. ਹੁਣ ਸਰਦਾਰ ਜਗਦੀਪ ਸਿੰਘ ਨੇ ਗੱਲ ਕੀਤੀ ਸੀ ਰੈੱਡ ਕਰਾਸ ਦੀ। I'm really thankful for that, ਕਿਉਂਕਿ ਇਹਨਾਂ ਨੇ already stage ਜਿਹੜੀ ਸੈੱਟ ਕਰਤੀ, so it's making my job a little bit easier. ਹੁਣ ਜਨੀਵਾ ਕਨਵੈਨਸ਼ਨ ਜਿਹੜੀ ਆ ਇਹ 1949 ਚ ਹੋਈ ਆ। ਆਹ ਸੇਮ ਕਨਵੈਨਸ਼ਨ ਜਿਹੜੀ ਆ ਭਾਈ ਕਨ੍ਹਈਆ ਜੀ ਸਾਬਤ ਕਰ ਗਏ ਆ। ਯੂ ਥਿੰਕ ਅਬਾਊਟ ਇਟ, ਜਿਹੜਾ ਸਿੱਖ ਪੰਥ ਆ, ਜਿਹੜਾ ਖਾਲਸਾ ਆ, ਇਟਸ ਬਿਯੋਂਡ ਦੈਟ। ਉਹਨੇ ਇਕੱਲਾ ਇੱਕ ਧਰਤੀ ਦੀ ਗੱਲ ਨਹੀਂ ਕੀਤੀ, ਉਹਨੇ ਸਰਬ ਸਾਂਝੀ ਗੱਲ ਕੀਤੀ ਆ। ਸੋ ਦਿਸ ਇਜ਼ ਦ ਵੈਰੀ ਰੀਜ਼ਨ that we deserve the Raj, not only the Raj, we know how to do the Raj. So that's a proof of that. Second convention is for the religious and personal of sea going ships. ਜਿਹੜੇ ਬਾਹਰ travel ਕਰਦੇ ਸੀ ਲੋਕ ਉਹਨਾਂ ਸਮਿਆਂ ਦੇ ਵਿੱਚ ਸਮੁੰਦਰੀ ਜਹਾਜ਼ਾਂ ਜਾਂ internationally, that's to protect them. ਸੋ ਆਹ ਜਿਹੜੇ 4 ਕਨਵੈਨਸ਼ਨਸ ਨੇ, ਪਰ ਇਹਦੇ ਵਿੱਚ ਜਿਹੜੀ ਚੌਥੀ ਕਨਵੈਨਸ਼ਨ ਹੈ, I want you to read that carefully. It talks about civilians including in occupied territories. Indian occupied Punjab. The 4th convention ਜਿਹੜੀ ਹੈ ਨਾ, that's direct relation to the Sikh atrocities and Sikh civil and human rights violation. ਭਾਰਤੀ ਸਟੇਟ ਨੇ ਇਹ ਚੌਥੀ ਕਨਵੈਨਸ਼ਨ ਇੱਕ ਵਾਰ ਨਹੀਂ ਉਹਨਾਂ ਨੇ ਵਾਇਲੇਟ ਕੀਤੀ, over and over, and there are additional protocols for that, which a broader definition of combat and the protection of civilians from the efforts of hostilities. So these conventions were put together for a purpose. So let's talk about this a little bit in detail. On rights of political descendants and refugees, 1951 Refugee Convention. ਇਹਦੇ ਆਧਾਰ ਤੇ ਜਿਹੜਾ ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਹੋਈ ਆ, that's a direct violation. Refugee status ਜਿਹੜਾ ਆ ਖਾਲਸਾ ਜੀ ਉਹਨੂੰ ਮਿਲਦਾ ਆ ਜਿਹਦੀ ਜਾਨ ਉਹਦੇ ਮੁਲਕ ਵਿੱਚ ਸੇਫ ਨਹੀਂ ਹੁੰਦੀ, ਤੇ ਜਦੋਂ ਉਹ ਬਸ਼ਿੰਦਾ ਖਾਸ ਕਰਕੇ ਵੈਸਟਰਨ ਜਿਹੜੀਆਂ ਕੰਟਰੀਜ਼ ਆਉਂਦਾ ਆ, ਸੋ ਅੰਡਰ ਜਿਹੜਾ ਕੈਨੇਡੀਅਨ ਇਮੀਗ੍ਰੇਸ਼ਨ ਜਿਹੜਾ ਲਾਅ ਆ, ਉਹਦੀ ਤੁਸੀਂ ਆਬਲੀਗੇਸ਼ਨ ਪੜ੍ਹੋਗੇ ਨਾ ਇਮੀਗ੍ਰੇਸ਼ਨ ਲਾਅ ਦੀ, ਦ ਪਰਪਸ ਐਂਡ ਆਬਜੈਕਟਿਵਸ, ਉੱਥੇ ਖਾਸ ਕਰਕੇ ਲਿਖਿਆ ਆ ਕਿ ਕੋਈ ਵੀ ਉਹ ਇਨਸਾਨ, ਚਾਹੇ ਉਹ ਰਿਫਿਊਜੀ ਆ, ਚਾਹੇ ਉਹ ਵਿਜ਼ਟਰ ਆ, ਸਟੂਡੈਂਟ ਆ, ਪਰਮਾਨੈਂਟ ਰੈਜ਼ੀਡੈਂਟ ਆ, ਉਹਨਾਂ ਨੂੰ ਮਨੁੱਖੀ ਅਧਿਕਾਰਾਂ ਦੇ ਪਾਲਿਸੀ ਦੇ ਅਧੀਨ ਹਿਊਮੈਨਿਟੇਰੀਅਨ ਟ੍ਰੀਟਮੈਂਟ ਦਿੱਤੀ ਜਾਂਦੀ ਆ, ਤੇ ਉਹਨਾਂ ਨੂੰ ਹੱਕ ਦਿੱਤਾ ਜਾਂਦਾ ਆ ਇੱਥੇ ਰਿਫਿਊਜ ਲੈਣ ਦਾ, ਈਵਨ ਦੋ ਦੇ ਹੈਵ ਟੂ ਸੈਟਿਸਫਾਈ ਦ ਅਥਾਰਟੀਜ਼। ਪਰ ਹੁਣ ਇਸ਼ੂ ਕੀ ਆ, ਕੱਲਾ ਭਾਰਤੀ ਸਟੇਟ ਨੇ ਇਹਨੂੰ ਵਾਇਲੇਟ ਹੀ ਨਹੀਂ ਕੀਤਾ,
ਉਹਨਾਂ ਦੀ ਯੂਰਤ ਵੇਖੋ ਕਿ ਉਹ ਕੁਐਸਚਨ ਕਰ ਰਹੇ ਨੇ ਔਨ ਟਾਪ ਆਫ ਦੈਟ ਕਿ ਜਿਹੜੇ ਸਿੱਖ ਇੱਥੇ ਬੈਠੇ ਨੇ ਉਹ ਸਾਡੇ ਬਸ਼ਿੰਦੇ ਨੇ ਤੇ ਸਾਡਾ ਉਹ ਹੱਕ ਬਣਦਾ ਹੈ ਕਿ ਅਸੀਂ ਉਹਨਾਂ ਤੇ ਇਹ ਗੱਲ ਕਰ ਸਕਦੇ ਹਾਂ। ਸੋ ਹੇਅਰਸ ਅ ਕੰਟਰਡਿਕਟਰੀ, ਉਹ ਆਪਣੇ ਹੀ ਪੈਰ ਤੇ ਕੁਹਾੜੀ ਕਿੱਦਾਂ ਮਾਰਦੇ ਨੇ। ਦੈਟਸ ਵਾਈ ਆਈ ਵਾਂਟ ਯੂ ਟੂ ਅੰਡਰਸਟੈਂਡ ਦਿਸ। ਕੋਈ ਵੀ ਸਟੇਟਮੈਂਟ ਆਉਂਦੀ ਆ ਤੁਸੀਂ ਇਹਨਾਂ ਚੀਜ਼ਾਂ ਧਿਆਨ 'ਚ ਰੱਖੋ। ਜਦੋਂ ਉਹ ਹੁਣ ਇੱਕ ਪਾਸੇ ਇਹ ਗੱਲ ਕਹਿੰਦੇ ਨੇ ਕਿ ਜਿਹੜੇ ਭਾਰਤੀ ਉੱਥੇ ਬੈਠੇ ਨੇ once they were our citizen, ਕਿਉਂਕਿ ਇੱਥੋਂ ਦੀ ਸਿਟੀਜ਼ਨ ਸਭ ਨੂੰ ਨਿਊਟਰਲਿਜ਼ਮ ਹਿਸਾਬ ਨਾਲ ਮਿਲੀ ਆ। You understand this? But the problem is that Indian state is oppressor, ਤੇ ਉਹ ਆਪਣਾ ਹੱਕ ਖੋ ਬੈਂਦੇ ਨੇ, ਚਾਹੇ ਉਹ ਉਹਨਾਂ ਦਾ ਜਮਾਂਦਰੂ ਹੀ ਸਿਟੀਜ਼ਨ ਕਿਉਂ ਨਹੀਂ ਸੀਗਾ, ਜਦੋਂ ਉਹ ਅਪਰੈਸਰ ਬਣ ਜਾਂਦੇ ਨੇ। and that's what this article A12 means। ਉਸ ਇਨਸਾਨ ਤੋਂ ਉਹ ਆਪਣਾ ਹੱਕ ਖੋ ਬੈਂਦੇ ਨੇ, ਉਹ ਇਨਸਾਨ ਉਹਨਾਂ ਦੇ ਬਿਲੋਂਗਿੰਗ 'ਚ ਨਹੀਂ ਰਹਿੰਦਾ। ਸੋ ਇਹ ਜਿਹੜਾ ਐਕਟ ਆ ਤੁਹਾਨੂੰ 100% ਅਸ਼ੋਰਟੀ ਦਿਵਾਉਂਦਾ ਆ you can advocate for your brother and sister who has sought refuge within North America. And moving on to the next one. So next slide is non-refoulement. ਹੁਣ ਜਿਹੜੇ ਤੇ ਇੰਟਰਨੈਸ਼ਨਲੀ ਪਨਾਹ ਲੈਂਦੇ ਨੇ, ਹੁਣ ਜਿਹੜੇ ਭਾਰਤ ਵਿੱਚ ਆਪਣੇ ਆਪ ਨੂੰ ਫੀਲ ਸੇਫ ਨਹੀਂ ਕਰਦੇ ਜਾਂ ਸੰਘਰਸ਼ ਉੱਥੇ ਕਰ ਰਹੇ ਨੇ ਜਾਂ ਉਹਨਾਂ ਨੇ ਸ਼ਹੀਦ ਕਰ ਦਿੱਤੇ, ਯੂਨਾਈਟਿਡ ਨੇਸ਼ਨ ਤਾਂ ਵੀ ਤੁਹਾਨੂੰ ਹੱਕ ਦਿੰਦੀ ਆ you can file a claim against them within their own country under this act, Article 33. These are for you to use to defend your own faith. ਹੁਣ ਇਹਦਾ ਸਾਡੇ ਨਾਲ ਕੀ ਰਿਸ਼ਤਾ ਆ? So it resonates with the Sikh community. ਸਾਡੇ ਇਹ ਧਰਮ ਦੇ ਨਾਲ, ਸਾਡੀਆਂ ਕੁਆਲਿਟੀਜ਼ ਦੇ ਨਾਲ ਅੱਜ ਦਾ ਦਿਨ ਮੈਚ ਕਰਦਾ ਆ, ਬਿਕਾਜ਼ ਜਿਹੜਾ ਸਿੱਖ ਧਰਮ ਆ is the religion of human rights. ਇਹ ਗੱਲ ਤੁਸੀਂ ਆਪਣੇ ਜ਼ਿਹਨ 'ਚ ਪਾ ਲਓ, ਕਿਉਂਕਿ ਸਾਨੂੰ ਸਿੱਖ ਧਰਮ ਦੇ ਜਿਹੜੇ ਪਿਲਰ ਦੱਸੇ ਗਏ ਆ ਡੇ 1 ਤੋਂ, ਕੀ ਸੀਗੇ ਉਹ? ਨਾਮ ਜਪਣਾ, ਵੰਡ ਛਕਣਾ, ਕਿਰਤ ਕਰਨੀ। ਇੱਕ ਪਿਲਰ ਤੁਹਾਨੂੰ ਦੱਸਿਆ ਨਹੀਂ ਗਿਆ, ਪ੍ਰਚਾਰਕ ਪ੍ਰਣਾਲੀ ਨੇ ਉਹ ਪਿਲਰ ਨਹੀਂ ਦੱਸਿਆ। ਉਹਦੇ ਵਿੱਚ ਅਸੀਂ ਗਾਂਹ ਵੀ ਗੱਲ ਕਰਾਂਗੇ। ਇਟਸ ਕਾਲਡ ਮੈਨੀਪੂਲੇਸ਼ਨਸ। ਤੁਹਾਨੂੰ ਕਿਉਂ ਵਾਂਝੇ ਰੱਖਿਆ ਗਿਆ ਇਸ ਪਿਲਰਸ ਤੋਂ? ਜਿਹੜਾ ਮੇਨ ਪਿਲਰ ਸੀ, ਮੇਨ ਅੰਬਰੇਲਾ, ਜਿਹੜੀ ਆਪਾਂ ਨਹੀਂ ਕਹਿ ਦਿੰਦੇ ਫਾਊਂਡੇਸ਼ਨ, ਉਹ ਮਨੁੱਖੀ ਅਧਿਕਾਰ ਸੀਗੇ। ਉਸ ਫਾਊਂਡੇਸ਼ਨ ਤੇ ਜਿਹੜੀਆਂ ਮਹਿਲ ਉਸਰਿਆ, ਉਹ ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਛਕਣੀ। ਔਨ ਦੈਟ ਫਾਊਂਡੇਸ਼ਨ ਜਦੋਂ ਖਾਲਸਾ ਜੀ ਮਨੁੱਖੀ ਅਧਿਕਾਰ ਹੀ ਨਹੀਂ ਰਹਿਣਗੇ, ਜਦੋਂ ਮਨੁੱਖਤਾ ਦੀਆਂ ਕਦਰਾਂ ਕੀਮਤਾਂ ਨਹੀਂ ਰਹਿਣਗੀਆਂ, how are you going to prevail justice? ਕਿਹਦੀ ਸੇਵਾ ਕਰੋਗੇ? ਕਿਹਦਾ ਵੰਡ ਛਕੋਗੇ? You have to understand, ਇਹ ਬੜੀ ਸੋਚੀ ਸਮਝੀ ਸਾਜ਼ਿਸ਼ ਸੀਗੀ ਭਾਰਤੀ ਸਰਕਾਰ ਦੀ। ਐਂਡ ਬਿਯੋਂਡ ਦੈਟ ਇਹ ਮਨੂਵਾਦੀ ਜਿਹੜੀ ਮਨੂ ਸਮ੍ਰਿਤੀ ਸੋਚ ਸੀ ਨਾ, ਉਹਦੇ ਪਿੱਛੇ ਕੰਮ ਕਰਦੇ ਸੀ। ਸੋ ਦਿਸ ਇਜ਼ ਨਾਟ ਅ ਨਿਊ, ਇਹ ਬਹੁਤ ਲੰਮੇ ਅਰਸੇ ਤੋਂ ਕੰਮ ਚੱਲਦਾ ਆ ਰਿਹਾ ਆ। ਸੋ ਨਾਓ ਅੱਗੇ ਵਧਣ ਤੋਂ ਪਹਿਲਾਂ ਮੈਨੂੰ ਸੰਗਤ ਦੀ ਜਿਹੜੀ ਹੈ ਨਾ ਉਹ ਇੰਗੇਜਮੈਂਟ ਦੀ ਲੋੜ ਆ, ਬਿਕਾਜ਼ ਵੀ ਕੈਨੋਟ ਗੋ ਫੋਰਵਰਡ। ਕੋਈ ਜਿਹੜਾ ਖਾਲਿਸਤਾਨ ਨਿਸ਼ਾਨਾ ਹੈ ਨਾ, ਏਦਾਂ ਉਹ ਹੱਲ ਨਹੀਂ ਹੋਣਾ ਜਿੰਨਾ ਚਿਰ ਤੱਕ ਅਸੀਂ ਸਾਡਾ ਆਪਣਾ ਵਜੂਦ ਨਹੀਂ ਸਮਝਦੇ। ਸਾਡਾ ਵਜੂਦ ਕੀ ਆ, ਅਸੀਂ ਹੈ ਕੌਣ ਆ? ਕਿਉਂਕਿ ਕਨਵੈਨਸ਼ਨਸ ਹੁੰਦੀਆਂ ਐ, ਅੱਜ ਦੀਆਂ ਨਹੀਂ ਹੋ ਰਹੀਆਂ, ਬਹੁਤ ਲੰਮੇ ਸਮੇਂ ਤੋਂ ਕਨਵੈਨਸ਼ਨਸ ਹੁੰਦੀਆਂ ਨੇ। ਅਸੀਂ ਹਰ ਸਾਲ ਸ਼ਹੀਦੀ ਦਿਹਾੜੇ ਵੀ ਮਨਾਉਣੇ ਆ, ਅਸੀਂ ਇਕੱਠੇ ਹੋ ਕੇ ਚਰਚਾ ਵੀ ਕਰਦੇ ਆ, ਚਿੰਤਨ ਵੀ ਕਰਦੇ ਆ, ਪਰ ਹੱਲ ਕਿਉਂ ਨਹੀਂ ਲੱਭਦਾ? ਸੋ ਪਹਿਲਾ ਸਵਾਲ ਸਾਨੂੰ ਇਹ ਕਰਨਾ ਵੀ ਹੂ ਐਮ ਆਈ? ਇਹ ਮੇਰੇ ਤੇ ਵੀ ਲਾਗੂ ਹੁੰਦਾ ਆ। ਮੈਂ ਹੈ ਕੌਣ ਆ ਅਸਲ 'ਚ? ਜੇ ਤੇ ਮੈਂ ਸਿੱਖ ਆ ਫਿਰ ਤੇ ਮਸਲਾ ਹੱਲ ਆ।
तो जे मैं कहां मैं सिख हाँ सैल्फ इंटरप्रटेशन के हिसाब नाल है, मैं सिख पर इंटरप्रटेशन जिहड़ी है ना वो मेरी है। सिक्खी भी मैं अपनी अपने वाली लागू करनी है जिस हिसाब नाल मैनूं चंगी लगदी है। पर जे तुसी गुरमत दे धारनी हो तो फिर तो असीं गांह वध सकते हैं। जिहदे तुहाडा निशाना एक आ, जिद्दां सरदार जगदीप सिंह ने कहा कि ऑर्गेनाइजेशनली जिहड़े ने वो दैट्स फाइन, आपो अपने परसनल विषय हो सकते, पर जे सिद्धांतक विषय साडा एक नहीं ना, then we cannot move on. That is the biggest problem. And you will see this will implement further down. सिख राज किद्दां कायम होया सीगा, उन्होंने पता सी वो कौन आ, उन्होंने पता सीगा कि असीं गुरु नानक दे सिख आ, असीं शब्द दे उपासक आ, असीं दीदार खालसे दा करना है ते परचा शब्द दे देना। They knew it. That was the very reason that वो फेल नहीं हो सके किसी भी मनसूबे विच। And then the second role is, what's my role? इस सारे संघर्ष मेरा की कंट्रीब्यूशन है या गांव मैं की कंट्रीब्यूशन करनी है। You have to understand this. क्योंकि कला लिख के सुन के गल नहीं बननी, जिन्ना चਿਰ तक इंप्लीमेंट नहीं करते आप सिद्धांत नूं, you cannot achieve anything. So you have to assign yourself a role. जे कोई भी सिख किसी भी प्रोफैशन से आ, उस प्रोफैशन नूं अपना पैशन बना के उहदे विच सिक्खी वैल्यू लैके आओ। तुहाडा अल्टीमेट जिहड़ा निशाना है वो सिख राज होना चाहिए, ओनली सिख राज, नथिंग एल्स। यू हैव टू अंडरस्टैंड दिस। ये तुहानूं बड़ी बेबाकी ना कहना पैना है, फीयरलैसली कहना पैना है कि सिख सिख आ, सिख राज सीगा, पंजाबी राज नहीं सीगा। उहदे बारे असीं गां गल करांगे। My purpose, मेरा ऑब्जेक्टिव की आ, not only to this संघर्ष, इत्थे आउंदा मेरा की अज दा की मेरा ऑब्जेक्टिव है, पर्पस की मेरा अज दा, इत्थों मैं की इकट्ठा करके लेके जाना है। मैं क्रांति लेके जानी है कि मैं जस्ट टू शो दैट भी मैं वर्ल्ड सिख पार्लीमेंट दे कन्वेंशन ते गए सीगे, उत्थे शिरकत कीती, असीं रोल अदा करता। And perhaps take a few pictures, post it on social media, and call ourselves Khalistanis. Perhaps show our friends and families that, hey, we were there, and that's a proof we are Khalsa hain. Is that it? Aj da jehड़ा साडा purpose है ना, has to be unified. इत्थों force multiply होनी चाहिए। जदों अगली बारी आउणा आ, इत्थे कुर्सी रखण नूं थां नहीं होनी चाहिए। That's the point. You have to go outside and preach beyond these walls. भी असी आ साडा पर्पस सीगा, असी होरां नूं गां लैके आउणा। And my commitment, what is my commitment? साडी कमिटमेंट साडे नाल इस पंथ दे नाल आ। एक गल याद रखियो, जेड़ा पंथ दा वाली नहीं हो सकिया ना, वो किसे दा वाली नहीं। You have to understand this. ये ਜਿਹੜੇ ਸਾਡੇ ਪਾਇਨੀਅਰਸ ਨੇ ਉਹਨਾਂ ਸਿੱਧ ਕਰਕੇ ਦੱਸਿਆ ਆ, ਉਹਨਾਂ ਦੇ ਆਪਣੇ ਕੋਈ ਸਾਫ ਮੋਟਿਵ ਨਹੀਂ ਸੀਗੇ। ਖਾਲਸਾ ਜੀ ਉਹਨਾਂ ਦੇ ਨਵਾਬੀਆਂ ਵੀ ਠਕਰਾਤੀਆਂ ਮਿਲਦੀਆਂ ਸੀਗੀਆਂ। ਸਿੱਖਾਂ ਦਾ ਮੁਗਲ ਰਾਜ ਦੇ ਨਾਲ ਕੋਈ ਦੁਸ਼ਮਣੀ ਨਹੀਂ ਸੀਗੀ, ਸਗੋਂ ਮੁਗਲ ਚਾਹੁੰਦੇ ਸੀਗੇ ਕਿ ਸਿੱਖ ਪੈਰਲਲ ਹੋ ਕੇ ਚੱਲਣ ਉਹਨਾਂ ਨਾਲ। ਉਹਨਾਂ ਦੀ ਤਾਕਤ ਵੱਧਦੀ ਸੀਗੀ। ਕਿਉਂ ਨਹੀਂ ਚੱਲੇ? ਕਿਉਂਕਿ ਉਹ ਅਪਰੈਸਰ ਸੀਗੇ। ਹੁਣ ਇਹ ਧਰਮ ਨਹੀਂ ਹੈ, ਇੱਥੇ ਪॉलिसी ਦੀ ਗੱਲ ਕਰਦਾ ਮੈਂ। उन्होंने पता सीगा कि सिखां नूं पता सीगा oppressors ने, असीं oppressor दा साथ नहीं देना। हालांकि they were given many opportunities to alliance with the Mughal Raj, but they denied because they had one commitment, that was ek panth ek granth. That was it, and that should be our commitment. So now let's talk about Sikh revolution. As we spoke about the rise of human rights, next slide. So, why are we mentioning rise of human rights? There's a purpose behind it.
क्योंकि जिहड़ी मनुखी अधिकारां दी फाउंडेशन आ वो धन गुरु नानक पातशाह तो शुरू होंदी है एंड देयर इज अ प्रूफ फॉर दैट ਉਹਦਾ मैं तुहानूं जागदा जूदा प्रमाण दसदा आ क्योंकि बिफोर अंडरस्टैंडिंग द होल कॉन्सैप्ट मैं बहुत खोज की कि सिख धर्म एक इक्को धर्म आ पूरी दुनिया दे विच जिहड़ा कि मनुखी अधिकारां दी गल करदा आ I studied, I read, I compared other scriptures. वो सिर्फ ते सिर्फ अपनी गल करते हैं, अपनी गिनती वधाउण दी गल करते हैं या अपनी प्रेज करते हैं, पर सिख इकलौता पंथ सीगा जिन्हें फाउंडेशन ही मनुखी अधिकार रखी। सो भाई गुरदास जी उसकी गवाही भरते आ 24 वार दे विच जदों वो धन गुरु नानक पातशाह की जिहड़ी उहदे मुढ़ले उन्हां दे प्रोजेक्ट सीगे या उन्होंने कदम सीगे सोसाइटी को सुधारन लई, वो पहली प्रसंग जिहड़ा है उन्होंने बाबा देखे ध्यान धर, अंडरस्टैंड दिस लाइन, बाबा देखे ध्यान धर। सो देयर इज अ कंसर्न राइट देयर। एक कंसर्न कौन शोर करता है? जालती सब पृथ्वी दे सियाई। सो गुरु नानक साहब he observed with concern पूरी जिहड़ी दुनिया ना वो अग काहदी लगी है, atrocities, social and religious loot। नीवे नूं समझिया नहीं जाता, आवाज जिहड़ी है वो सप्रेस की जाती है। सो what he did बाजो गुरु गबार है, ये भी खालसा ही दो एस्पैक्ट्स ने। बाजो गुरु गबार है, एक तो नॉलेज एक्सपैक्ट आ जिन्होंने आप शब्द कहने आ, पर इनू तुसीं डंगिया ही ना होर सोचो भी गुरु कौन है? एन एडवोकेट, आवाज। उस समय दी जो स्थिति सी ना उहदे विच एक आवाज की कमी सी, कोई भी किसी दी हक दी आवाज बनू राजी नहीं सीगा, है करदे सुनी लकाई। सो देयर वाज वायलेशंस, atrocities and genocides. That's the whole concept of that. बाबे भेख बनाया, उदासी कीरी चलाई। हुण भेख केड़ा बनाया? So what does भेख mean? It's a commitment. That's what the भेख means. It's a commitment. उदासी कीरी चलाई। What does उदासी means? उदासी का मतलब कोई प्रचारक कढ़ दे, प्रचारक कह जाता है, कोई मैसेंजर कहता है। To my analysis, उदासी means an advocate, a voice for the weak, who committed to walk an extra mile for others. उन्हें डेरा नहीं बनाया कोई। He went to individuals. He went to the weak. Above all, he went to the scholars. समेर पर्वत जाके भी उन्होंने ललकार मारी सी, जिहड़े उत्थे साधु बैठे सीगे भी तुसीं पर्वतां चढ़ के बैठे हो ते अपने साधु इंटलैक्चुअल कहंदे हो ते जगत नूं कौन पार उतारूगा? सो दैट्स अ रेवोल्यूशन। इहो जिहा रेवोल्यूशन किसी ने नहीं देखिया सीगा। टू फर्दर सपोर्ट माई कॉमेंट, बाबा कबीर, बाबा फरीद उन्हां तो पहला होए आ, पर जदों गुरु नानक साहब ने उन्हां नूं कंपाइल किया, अपना संगी बनाया, लोकां नूं उन्हां दी बाणी समझ लगी ते क्रांति पैदा हुई। उस तो पहला भी बाबा कबीर होंद सीगा। Why was that? ये गुरु नानक दा ही कमाल सीगा कि जिहड़े क्रांतिकारी अलोप हो चुके सीगे उस मुल्क दी धरती तो जिहड़ी आवाज उन्हां क्रांति के दबा दी गई, गुरु नानक brought that revolution back. And that's why it was a rise of human rights. Here's another thing. जब आप गुरबानी के एस्पैक्ट तो गल करते हैं, गुरु नानक साहब सिराग विच बहुत खूबसूरती दे नाल संसार नूं ना सीधे पद्धरे लफ्जां च
हिक ठोक के गल करते हैं कि नीचा अंदर नीच जात, नीची हूँ अत नीच, नानक तिनके संग साथ वड्डियां स्यो क्या रीस। जिथे नीच संभालीए तिथे नदर तेरी बख्शीस। हुण नीचता की एनालिसिस करोगे तुसीं? नीवी जात। पर इफ आई लुक बियॉन्ड दैट, जिहदी कोई आवाज़ ही है नहीं गी, जिहदी आवाज़ ही कोई है नहीं, जिहड़ा दलिया मलिया आ, गुरु नानक उन्हां दी आवाज़ बनिया। जिन्हां नूं कोई अपने नाल नहीं सी बिठाउंदा, गुरु नानक साहब ने उन्हां दे सिरां ते दस्तारां बनातीआं। उस समय का जिहड़ा कल्चर सी खालसा जी, जदों कोई एहलकार किसी दे लागों लंघदा सी ना, ते उस समय की जिहड़ी लोकाई सीगी या जनता सीगी, वो पग ला के कछां च मार लैंदी सी ते जुत्तियां सिरां ते रख लैंदे सीगे। आह आलम सीगा उदों मध्य एशिया का। गुरु नानक साहब ने ऐसी कौम तैयार की, जिस कौम नूं गुरु नानक साहब ने स्कॉलरशिप, मैजेस्टी एंड इंटैग्रिटी आ तीन चीज़ां बख्शियां। जिहड़ियां तिन्ने चीज़ां किनू सीगियां लाउड? या तो वाइसमैन नूं, जिहड़े पंडित या मौलवी हो जाते आ, या किंग्समैन, या बिजनेस क्लास। सो गुरु नानक पातशाह ने एक ऐसा राज कायम किया जिहदे विच उन्हें आ सारियां वैल्यूज सिखां दे सिर ते ला के रख दित्तियां। सो यू हैव टू अंडरस्टैंड दिस। ये सी गुरु नानक दा कमाल। एंड देन मूविंग ऑन टू द एस्टैब्लिश ऑफ हलीमी राज। हुण जिहड़ी डिलूजन दी मैं गल कर रहा हां, उही डिलूजन आ। असी हमेशा हलीमी राज की जिहड़ी गल करते हैं, असी 10 पातशाह के बाद की गल करते हैं। एंड दैट इज नॉट ट्रू दो। गल उदों बननी है जदों असी ये गल अपने खाने पाली कि साडा राज 15वीं शताब्दी च ही इस्टैबलिश हो गया सीगा। उहदे चैप्टर्स गां फाउंडेशनस आफ्टर फाउंडेशनस बनदियां गईयां, ते उहदा जिहड़ा निचोड़ आ वो इन्ना क ज़्यादा प्रभावशाली हो गया कि लोकाई दे ज़हन विच जो सिख प्रिंसीपल की छाप इत्थों तक पहुंच गई कि उन्होंने धन गुरु ग्रंथ साहब की जिहड़ी बाणी आ वो साइंटिफिकली एक्सैप्ट कर ली। This is a factor. From Guru Nanak Sahib, Foundation of Human Rights. So I'm not going to go through this thoroughly. Just examples. भी उन्हें teachings की सी या तो उन्होंने केड़े challenges का सामना करना पिया, क्योंकि राज खालसा जी एवं नहीं कायम होता। You have to face those challenges. So moving on to गुरु अंगद देव पातशाह। तो मैं इतों माफ़ी मंगदा, सरदार जगदीप सिंह ने गल कही सी भी जिहड़ा देव शब्द आ, सो आई डू एडमिट माई मिस्टेक, apologize. So consolidated community. हुण धन गुरु अंगद देव पातशाह ने जिहड़ी कम्यूनिटी कंसोलिडेशन सी वो बाखूबी एक चैप्टर के तौर पर तुहानूं पेश की कि असी ये चीज़ लागू करते हैं। असी गुरु नानक पातशाह तो सीधा 10वें पातशाह तक या किते मीरी पीरी दे मालक तक याद कर लेने। डू वी एवर स्टडी द 10th gurus in details and chapter by chapter? That's another downfall of our failure, I would say a challenge and obstacle to the Khalistan journey, कि असी अपने गुरु साहब दे जिहड़े टीचे सीगे उन्हां सिक्ख्यावां नूं लागू ही नहीं कर सके, पढ़ नहीं सके, समझ नहीं सके। धन गुरु अमरदास पातशाह, सोशल रिफॉर्म एंड इक्वालिटी, तीसरा चैप्टर सिख राज का सोशल रिफॉर्म, जिहदे विच जेंडर इक्वालिटी नूं ना कला प्रमोट ही नहीं किया गया, उहदे जिहड़े चैलेंजेस सीगे उहनूं किस तरह काउंटर करके ते एक एलाइशिप बनाई गई उस समय दे एहलकारां दे नाल। सो दैट शोज अ राज लीडरशिप। एक राजा ही राजा दे नाल ये डील कर सकता है, आम व्यक्ति नहीं कर सकता। तुसी भारत जा कह दिओ हाँ भी साडी गल मनो, साडी पॉलिसीज मनो, करा सकते हो? नहीं हो सकती। धन गुरु अमरदास पातशाह ने किदां करती? जे तुसी अपने गुरु साहब नूं एक
ਉਦਾਸੀ ਤੌਰ 'ਤੇ ਟਰੀਟ ਕਰੋਗੇ, ਖਾਲਸਾ ਜੀ ਨਿਸ਼ਾਨੇ ਤੇ ਨਹੀਂ ਪਹੁੰਚ ਸਕਾਂਗੇ। ਮੰਨੋ ਕਿ ਸਾਡਾ ਬਾਪ ਇੱਕ ਰਾਜਾ ਸੀਗਾ ਤਾਂ ਅਸੀਂ ਰਾਜੇ ਦੇ ਪੁੱਤ ਬਣ ਸਕਦੇ ਹਾਂ। ਸਾਡਾ ਰਾਜ ਸੀਗਾ, ਸਾਡਾ ਰਾਜ ਹੈ, ਸਾਡਾ ਰਾਜ ਰਹੇਗਾ। ਇਹ ਜਿਹੜਾ ਪੋਜ਼ਿਟਿਵ ਮਾਈਂਡਸੈਟ ਆ, ਇਹੋ ਹੀ ਸਾਨੂੰ ਆਪਣੇ ਨਿਸ਼ਾਨੇ ਤੱਕ ਲੈ ਕੇ ਜਾਊਗਾ। ਮੂਵਿੰਗ ਔਨ ਟੂ ਧੰਨ ਗੁਰੂ ਰਾਮਦਾਸ ਜੀ ਮਹਾਰਾਜ, emphasize service and humility and devotion. So ਜਿਹੜੀ ਚੀਜ਼ ਹੈ ਨਾ, it's bringing human values into politics. ਹੁਣ ਗੁਰੂ ਰਾਮਦਾਸ ਮਹਾਰਾਜ ਦੀ ਤੁਸੀਂ ਕਮਾਲ ਦੇਖੋ ਕਿ ਅਸੀਂ ਮੀਰੀ ਪੀਰੀ ਦੀ ਗੱਲ ਕਰਦੇ ਹਾਂ, but we never spoke about his work. ਕਿਸ ਤਰ੍ਹਾਂ ਤੁਸੀਂ devotion, compassion and human values ਨੂੰ ਤੁਸੀਂ ਇੱਕ social reform ਵਿੱਚ ਕੰਪਾਈਲ ਕਰਨਾ, ਉਹਨੂੰ ਇੱਕ ਸਿਆਸਤ ਦਾ ਹਿੱਸਾ ਬਣਾਉਣਾ। ਕਿਉਂਕਿ ਜਿਹੜੀਆਂ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਪਹਿਨੀਆਂ ਖਾਲਸਾ ਜੀ, ਉਹ ਫੌਲਾਦ ਧੰਨ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਤੋਂ ਬਣਿਆ। ਉਹ ਧੰਨ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਤੋਂ ਫੌਲਾਦ ਬਣਿਆ। ਉਹਨਾਂ ਨੇ ਉਹ ਕਿਰਪਾਨਾਂ ਧਾਰਨ ਕੀਤੀਆਂ। ਸੋ ਜਦੋਂ ਅਸੀਂ ਕਿਤਾਬ ਵਿੱਚੋਂ ਖੋਲਦੇ ਹਾਂ, ਅਸੀਂ ਕਿਤੇ ਪਹੁੰਚ ਨਹੀਂ ਸਕਦੇ। ਉਸ ਤੋਂ ਬਾਅਦ 5ਵਾਂ ਚੈਪਟਰ ਸਿੱਖ ਰਾਜ ਦਾ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜਿਹੜੇ ਚੈਲੰਜਸ ਉਹਨਾਂ ਨੇ ਫੇਸ ਕੀਤੇ ਤੇ ਆਪਣਾ ਹੈੱਡਕੁਆਟਰ ਜਿਹੜਾ ਆ ਉਹਨਾਂ ਨੇ ਜਿਹੜਾ ਬਣਾਇਆ। ਸੋ ਇਹ ਜਿਹੜਾ ਚੈਲੰਜ ਸੀ ਨਾ, ਇਹ ਮੁਗਲਾਂ ਵਾਸਤੇ ਨਹੀਂ ਸੀਗਾ ਮਾਫ ਕਰਨਾ। ਯੂ ਹੈਵ ਟੂ ਲੁੱਕ ਡੀਪਰ। ਇਹ ਚੈਲੰਜ ਮੁਗਲਾਂ ਵਾਸਤੇ, ਇਹ ਚੈਲੰਜ ਸੀਗਾ ਮਨੂ ਸਮ੍ਰਿਤੀ ਵਾਸਤੇ। ਮੁਗਲਾਂ ਨੇ ਉਹ ਕੀਤਾ ਜੋ ਮਨੂ ਸਮ੍ਰਿਤੀ ਦੇ ਮੰਤਰੀਆਂ ਨੂੰ ਦੱਸਿਆ, ਐਡਵਾਈਜ਼ਰ ਨੇ ਦੱਸਿਆ, ਬਿਕਾਜ਼ ਮਨੂ ਸਮ੍ਰਿਤੀ always been a minister of the ruler. ਕਦੀ ਦੇਖਿਆ ਜੇ ਬਾਹਮਣ ਰਾਜਾ ਬਣਿਆ ਹੋਵੇ? ਨਹੀਂ। ਉਹ ਜਿਹੜੇ ਪਾਲਿਸੀ ਮੇਕਰਸ ਨੇ ਨਾ, ਉਹ ਰਾਜੇ ਤੋਂ ਉੱਪਰ ਹੁੰਦੇ ਆ। ਸੋ ਬਾਹਮਣ ਹੈਜ਼ always been as an advisor. ਉਹਦੇ ਇਹ ਸਭ ਚੀਜ਼ਾਂ ਕਰਕੇ ਕੰਨ ਭਰ ਕੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਸ਼ਹਾਦਤ ਵੀ ਕਰਾਈ ਗਈ। ਸੋ ਯੂ ਹੈਵ ਟੂ ਅੰਡਰਸਟੈਂਡ ਦਿਸ। ਸਾਨੂੰ ਹਮੇਸ਼ਾ ਇਸ ਲੁਝੀ 'ਚ ਰੱਖਿਆ ਗਿਆ ਕਿ ਸਾਡੀ ਸਿੱਧੀ ਟੱਕਰ ਮੁਗਲਾਂ ਨਾਲ ਸੀਗੀ ਜਾਂ ਤੁਰਕਾਂ ਨਾਲ ਸੀਗੀ। ਸਾਡੀ ਟੱਕਰ ਸੀ ਮਨੂ ਸਮ੍ਰਿਤੀ ਦੀ ਸੋਚ ਨਾਲ। ਹੁਣ ਵੀ ਉਹੀ ਟੱਕਰਿਆ। And then moving on to Guru Hargobind Pasha. So I'm going to skip through some of these slides, but I do want to talk about this. ਸਭ ਤੋਂ ਵੱਧ ਅੰਡਰਮਾਈਨ ਧੰਨ ਗੁਰੂ ਹਰਿ ਪਾਤਸ਼ਾਹ ਤੇ ਧੰਨ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਨੂੰ ਕੀਤਾ ਗਿਆ। Why is that? Guru Har Pasha was a defender of our faith. ਉਹ ਸਮਾਂ ਸੀ ਖਾਲਸਾ ਜੀ ਜਦੋਂ ਇੰਟਰਨਲ ਕੌਨਫਲਿਕਟ ਇੰਨੇ ਵੱਧ ਚੁੱਕੇ ਸੀਗੇ ਕਿ ਉਹਨਾਂ ਨੇ ਜਿਹੜੀ ਸ਼ੀਲਡ ਬਣ ਕੇ ਸਿੱਖ ਆਇਡੈਂਟੀਟੀ ਨੂੰ, ਬਾਣੀ ਨੂੰ ਕਿਸ ਤਰ੍ਹਾਂ ਡਿਫੈਂਡ ਕੀਤਾ, we never spoke about it. And then ਉਹਨਾਂ ਦੀ ਜਿਹੜੀ ਲੈਗੇਸੀ ਆ, ਉਹ ਹਰਕ੍ਰਿਸ਼ਨ ਪਾਤਸ਼ਾਹ ਜਿਹੜੇ ਆ, ਬਾਲਾ ਪ੍ਰੀਤਮ ਜੀ 8 ਸਾਲ ਦੀ ਉਮਰ ਦੇ ਵਿੱਚ ਉਹ ਕਿੱਦਾਂ ਕੈਰੀ ਔਨ ਕਰਦੇ ਆ। You have to understand these things. ਜਦੋਂ ਆਪਾਂ ਆਪਣੇ ਗੁਰੂ ਸਾਹਿਬ ਦੇ ਜਿਹੜੇ ਉਹਨਾਂ ਦੇ ਪੂਰਨੇ ਪਾਏ ਆ, ਉਹਨਾਂ ਤੇ ਗੱਲ ਨਹੀਂ ਕਰਦੇ, ਉਹਨਾਂ ਨੂੰ ਅੰਡਰਮਾਈਨ ਕਰ ਲੈਂਦੇ ਆ। This is also part of manipulations. And ਧੰਨ ਗੁਰੂ ਤੇਗ ਬਹਾਦਰ ਮਹਾਰਾਜ, A legacy of human rights. ਇਹ ਆਪਣਾ ਨਵਾਂ ਜਿਹੜਾ ਚੈਪਟਰ ਸਿੱਖ ਰਾਜ ਦਾ, ਜਿਸ ਨੇ ਪਹਿਲੇ ਨਾਨਕ ਨੇ ਜਨੇਊ ਪਾਉਣ ਤੋਂ ਮਨਾ ਕੀਤਾ, ਪਰ ਨਵਾਂ ਨਾਨਕ ਕਹਿੰਦਾ ਹੁਣ ਲਾਉਣ ਨਹੀਂ ਦੇਣਾ। ਸਹਿਮਤ ਫਿਰ ਵੀ ਨਹੀਂ ਹੈਗੇ, ਜਨੇਊ ਨਾਲ ਸਾਡੀ ਕੋਈ ਸਹਿਮਤੀ ਨਹੀਂ ਹੈ, ਪਰ ਧੱਕੇ ਨਾਲ ਨਹੀਂ ਲਾਉਣ ਦੇਣਾ। So that is the real picture of the Sikhi. So what is our takeaway from this? ਵੀ ਆਪਾਂ ਇਸ ਪਹਿਲੇ ਚੈਪਟਰ ਚੋਂ what we learn from this? ਜਿਹੜਾ ਹਲੀਮੀ ਰਾਜ ਸੀਗਾ, ਜਿਹੜਾ 10 ਗੁਰੂ ਸਾਹਿਬਾਨਾਂ ਨੇ ਕੰਪਾਈਲ ਕਰਕੇ ਤੇ ਹਿਊਮਨ ਰਾਈਟਸ ਉੱਤੇ ਫਾਊਂਡੇਸ਼ਨ ਉੱਤੇ ਜਿਹੜਾ ਉਹਨਾਂ ਨੇ ਇੱਕ ਮਹਿਲ ਖੜਾ ਕੀਤਾ, their legacy is going to be carried into this Sikh Confederacy. ਜਿਹੜਾ ਲੰਬਾ ਸੰਘਰਸ਼ ਜਿਹੜਾ ਆ 1716 ਚ
ਤੇ 1799 ਤੱਕ ਜਿਹੜਾ ਸਿੱਖਾਂ ਨੇ ਲੰਮੇ ਸਮੇਂ ਤੱਕ ਜਿਹੜਾ ਆ ਉਹ ਕੀਤਾ। So skip all the other ones. Yeah. So stop and visualize right there. ਇੱਥੇ ਮੈਂ ਥੋੜਾ ਤੁਹਾਡਾ ਸਮਾਂ ਚਾਹੂੰਗਾ ਕਿ let's visualize this ਕਿ 10 ਗੁਰੂ ਸਾਹਿਬਾਨ ਉਸ ਤੋਂ ਬਾਅਦ ਸਿੱਖ ਰਾਜ ਕਾਇਮ ਹੋਣਾ। How was that possible? ਬਹੁਤ ਲੰਮਾ ਸਮਾਂ ਸੰਘਰਸ਼ ਕੀਤਾ। ਉਹ ਰੀਜ਼ਨ ਕੀ ਸੀਗਾ? What was the strategy? Live in accordance with Sikh values. That was their strategies. ਉਹ ਆਪਣੀ ਮਤ ਮੁਤਾਬਕ ਨਹੀਂ ਚੱਲੇ। ਉਹਨਾਂ ਦੀ ਜਿਹੜੀ self Sikhi interpretation ਖਾਲਸਾ ਜੀ is the most dangerous thing you can do to your nations. ਜੇ ਤੁਸੀਂ self Sikhi interpretation ਨੂੰ ਲਾਗੂ ਕਰੋਗੇ you can never reach to the goal. ਉਹਨਾਂ ਨੇ ਨਹੀਂ ਕੀਤਾ। They lived according to the Sikh value, unionizing, shared leadership, ਪੰਜ ਪ੍ਰਧਾਨੀ ਸੋਚ ਨੂੰ ਲਾਗੂ ਕਰਕੇ they focused onto democracy, justice and equality, focus in pursuant to Sikh establishment and their faith, meaning ek granth ek panth. So here's the era from 1947 to present. So in the light of UN policies, Geneva Conventions, these were the steps taken by the Indian agencies to eradicate Sikh Raj, manipulations. ਜਦੋਂ ਵੰਡ ਹੁੰਦੀ ਹੈ ਦੇਸ਼ ਦੀ ਸੋ ਕਾਲ ਉਹਨਾਂ ਦੇ ਲਫ਼ਜ਼ਾਂ ਵਿੱਚ, ਤੇ ਉਸ ਸਮੇਂ ਦੇ ਵਿੱਚ ਜਿਹੜੇ ਸਿੱਖ ਪਰਲੇ ਪੰਜਾਬ ਤੋਂ ਆਉਂਦੇ ਆ, they were seeking shelters. ਉਹਨਾਂ ਨੂੰ ਮੈਨੀਪੂਲੇਟ ਕਰਕੇ ਕਿਸ ਤਰ੍ਹਾਂ ਆਪਣੇ ਚ ਉਹਨਾਂ ਨੇ ਬਾਅਦ ਚੋਂ assimilate ਕੀਤਾ। the assimilations converted into genocide, ਇੰਨਾ ਵੀਕ ਕਰ ਦਿੱਤਾ ਗਿਆ converted into genocide। ਤੇ genocide ਵੀ ਦੋ ਹੋਈਆਂ, ਇੱਕ ਪੰਜਾਬ ਚ ਇੱਕ ਦਿੱਲੀ ਚ। ਜਿਹੜੇ ਪੰਜਾਬ ਦੇ ਸਿੱਖ ਸੀਗੇ ਉਹ ਸ਼ਸਤਰਧਾਰੀ ਸੀਗੇ, ਮੇਰੀ ਪੀਰ ਨੂੰ ਸਮਰਪਿਤ ਸੀ। ਜਿਹੜੇ ਦਿੱਲੀ ਵਾਲੇ ਸਿੱਖ ਸੀਗੇ they were manipulated and then assimilated ਕਿ ਤੁਸੀਂ ਸਾਡੇ ਚੋਂ ਨਿਕਲੇ ਹੋ, ਸਾਡਾ ਹਿੱਸਾ ਹੋ, ਸਾਰੇ ਧਰਮ ਇੱਕੋ ਜਿਹੇ ਹੁੰਦੇ ਆ। ਇਹ ਬਾਰ-ਬਾਰ ਰੈਪੀਟੀਸ਼ਨ ਆਫਟਰ ਰੈਪੀਟੀਸ਼ਨ ਇਹ ਤੁਹਾਨੂੰ ਇੰਨਾ ਕੁ ਪੱਕਾ ਕਰ ਦਿੱਤਾ ਗਿਆ ਕਿ ਤੁਸੀਂ ਇਸ ਗੱਲ ਤੋਂ ਕਹਿਣ ਤੋਂ ਡਰਨ ਲੱਗੇ ਕਿ ਨਹੀਂ ਅਸੀਂ ਖਾਲਸੇ ਆ, ਸਾਡਾ ਨਿਸ਼ਾਨਾ ਖਾਲਿਸਤਾਨ ਆ। ਸੋ ਇਹ ਇਨਫਲੂਐਂਸ ਜਿਹੜਾ ਆ ਇੰਨਾ ਜ਼ਿਆਦਾ ਤੁਹਾਡੇ ਤੇ ਹਾਵੀ ਉਹ ਸਰਕਾਰ, ਉਹ ਜਿਹੜੀ ਏਜੰਸੀ ਆ ਉਹ ਕਰ ਦਿੰਦੀ ਆ। And then yet another quest to Sikh Raj, Khalistan. So 20ਵੀਂ ਸ਼ਤਾਬਦੀ ਤੋਂ ਬਾਅਦ, like post 47 ਜਾਂ partition, that's when Sikh realized that ਸਾਡੇ ਕੋਲ ਹੱਲ ਨਹੀਂ ਹੈ ਕੋਈ। So move on to the very last one. Keep skipping that. So India signing UN Charter. ਆਹ ਚੀਜ਼ ਸਮਝਣ ਦੀ ਲੋੜ ਆ। ਹੁਣ ਇੰਡੀਆ ਜਿਹੜਾ ਆ ਉਹ UN ਚਾਰਟਰ ਸਾਈਨ ਕਰਦਾ ਆ 1942 ਦੇ ਵਿੱਚ, ਤੇ 1947 ਦੇ ਵਿੱਚ ਜਿਹੜਾ ਸਿੱਖਾਂ ਦੇ ਨਾਲ ਇੱਕ ਮਾਸ ਮਾਈਗ੍ਰੇਸ਼ਨ ਦੇ ਆਧਾਰ ਤੇ ਜਿਹੜੀ ਨਸਲਕੁਸ਼ੀ ਕੀਤੀ ਜਾਂਦੀ ਆ। So don't you think that ਵੀ ਉਹਨਾਂ ਨੇ ਜਿਹੜਾ 47 ਚ ਸੋ ਕਾਲਡ ਵੰਡ ਹੋਈ ਆ, ਪਰ 2 ਸਾਲ ਪਹਿਲਾਂ ਤੇ ਉਹ UN ਦੇ ਨਾਲ ਆਪਣੀ ਟ੍ਰੀਟੀ ਸਾਈਨ ਕਰਦੇ ਨੇ। What was the reason behind that? You have to think about it. ਇਹ policies ਨੇ, the geopolitics, ਇਹ ਕੀ ਸਾਬਤ ਕਰਦੀ ਆ? Why would India sign a UN treaty prior to the so-called independence? Why would they do that? You ever thought about that? They knew exactly what they were going to do. ਉਹਨਾਂ ਦੀ ਇਹ ਸੋਚ ਸੀਗੀ ਕਿ ਜਿੰਨਾ ਚਿਰ ਤੱਕ ਸਿੱਖ ਸਾਡੇ ਇਸ ਮੁਲਕ 'ਚ ਰਹਿਣਗੇ ਅਸੀਂ ਆਪਣਾ ਜਿਹੜਾ ਰਾਜ ਆ ਉਹ ਗਾਹ ਨਹੀਂ ਕਰ ਸਕਦੇ। ਇਹ ਸਾਡੇ ਵਾਸਤੇ ਰਾਹ ਦੇ ਰੋੜੇ ਬਣੇ ਰਹਿਣਗੇ ਕਿ ਜਿੰਨਾ ਚਿਰ ਇਹ ਰਹਿਣਗੇ ਇਹ ਗੁਰੂ ਨਾਨਕ ਦਾ ਜਿਹੜਾ ਹਿਊਮਨ ਰਾਈਟਸ ਫਿਲਾਸਫੀ ਆ ਉਹ ਪ੍ਰਵੇਲ ਕਰਦੇ ਰਹਿਣਗੇ।
It was planned ताकि ਜਿਹੜੇ UN ਉਹਨਾਂ ਦੇ ਜਿਹੜੇ allies ਨੇ ਜਾਂ diplomats ਨੇ, they will sit in their chamber. So मैं माफी चाहना क्योंकि this chapter is so in detail and condensed, it cannot be explained within the time frame given. पर एक चीज जिहड़ी मैं तुहानू request करदा, and I am more than happy to provide these articles, the documents to you all, ताकि तुसी ये सारे document reference करके जिहड़ी भी कोई report बनदी है, for example if you come across a false information, तुसी इस document के आधार ते तुसी सरकार नू चिट्ठी लिख सकते हो, and you have the right to do that under these declarations. So after the presentation we will be there to answer any of your questions. ਤੇ ਇੰਨੀ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਾਡੇ ਵੀਰ ਪ੍ਰਭ ਸਿੰਘ ਜੀ ਜੋ ਸਪੈਸ਼ਲੀ ਟੋਰਾਂਟੋ ਤੋਂ ਆਏ ਆ, ਹਿਊਮਨ ਰਾਈਟ ਕੌਂਸਲ ਦੇ ਜਿਹੜੇ ਕੋਆਰਡੀਨੇਟਰ ਆ ਕੈਨੇਡੀਅਨ ਚੈਪਟਰ ਦੇ ਵਰਲਡ ਸਿੱਖ ਪਾਰਲੀਮੈਂਟ ਤੋਂ। ਸੋ ਵੀਰ ਨੇ ਜੋ ਆਪ ਜੀ ਦੇ ਨਾਲ ਵਿਚਾਰ ਸਾਂਝੇ ਕੀਤੇ ਆ, ਸੋ ਮੈਂ ਸਾਧ ਸੰਗਤ ਨੂੰ ਪੁੱਛਣਾ ਚਾਹਾਂਗਾ ਕਿਵੇਂ ਆਪ ਜੀ ਨੂੰ ਪਸੰਦ ਆ ਰਹੇ ਆ ਬੁਲਾਰੇ ਜਿਹੜੇ ਸਾਡੇ ਨੌਜਵਾਨ ਆ। ਜਕਾਰੇ ਦੇ ਨਾਲ ਸਾਨੂੰ ਇੱਕ ਤੁਹਾਡੇ ਕੋਲੋਂ ਪਤਾ ਲੱਗੇ ਤੁਸੀਂ ਸੁਸਤ ਜੇ ਬੈਠੇ ਆ, ਕਿਉਂਕਿ ਕਾਫੀ ਡਿਟੇਲ ਦੇ ਨਾਲ ਵੀਰ ਜੀ ਸਾਡੇ ਸਾਰੇ ਜਿਹੜੇ ਨੌਜਵਾਨ ਬੁਲਾਰੇ ਆਪ ਜੀ ਨੂੰ ਦੱਸ ਰਹੇ ਆ। ਆਪ ਜੀ ਨੂੰ ਪਸੰਦ ਆ ਰਿਹਾ ਜੀ। ਇੱਕ ਤੁਹਾਡੇ ਨਾਲ ਸਾਂਝ ਬਣਾਉਣੀ ਚਾਹੁੰਦੇ ਆ, ਜਕਾਰੇ ਦੇ ਨਾਲ ਸਾਨੂੰ ਦੱਸਿਓ। ਸਤਿ